गुड मॉर्निंग जी सारे नूं। अज सवेरे जदों मैं सब तो पहला उठाया, मैं हाथ मूँह धोता जिवें आपां सारे धोने आ, उस बाद मैं किया ब्रश, फिर एक वीडियो एडिटिंग करने वाली पई सी, मैं कहा चलो वो कर लें, मैं वो तड़के वीडियो एडिट करती, तो उस बाद मैं कढ़िया किचन का गारबेज काफ़ी होया पाया, रिसाइकल तो बहुत गारबेज, तो किचन तो बाद आपां वाशरूम का गारबेज कढ़िया, सो मैं दोनों गारबेज कढ़ के बाहर सिट के आया। उस तो बाद मैं अपनी गड्डी दे विच बैठा क्योंकि मैं लैन जाना सीगा अपनी सावी साहिबा नूं। Please proceed to the highlighted route. सो हाले वो पहुंची नहीं हैगी, तो आप थोड़ी देर वेट करते हैं। मैं अपनी साली साहबा पिक करके घर ले आया, उस बाद मैं बाल कटाने चली गया, इन्ने टाइम छन भी उठ गई, तो हम मैं वापस आया वा, तो पहला तो प्लैन सेगा भी अज मैटरनिटी फोटो शूट करना वा, पर अज बाहर मौसम बहुत खराब है तो समा भी लाइक थोड़ा जहा लेट हो गया अस करते करते, तो हम आप लाइक अपने अज दिन की पहली मील अज मैं प्रोटीन शेक ही बना के पी जाना वा। वैसे मैं अजक इन्ना वर्कआउट तो नहीं करता है, पर मैं मोस्टली प्रोटीन उदों पीना हूँ जो मैं सॉकर खेल के आया हाँ, जब एवी माड़ा मोटा वर्कआउट किया हो, पहला लगातार पीता सीगा जो मैं लाइक जिम वगैरह के जाता सीगा, प्रोटीन पीण के जेहड़े मैनू मेन फायदे लगते, एक तो रिकवरी छेती हो जाती, जो मैं सॉकर खेल के आना बड़ा थकिया होना, प्रोटीन पी के मैं लाइक सौ जाता, तो उस बाद मेरे दोबारा एनर्जी जी वधी आ जाती है, तो उस तो अलावा जो मैं प्रोटीन पी के ना जावा बी सी ए डबल ए यूज ना करा तो जो मसल मास जमा ही लूज हो जाता, मैं जमा ही स्किन ही हो जाता वा। जिवें तुसीं जिहड़ियां पिछले वीडियो देखिया होणगे तो तुहानूं पता ही होगा भी मैं किहड़ा प्रोटीन यूज़ करता वा, मैं यूज़ करता वा माई प्रोटीन का चॉकलेट ब्राउनी फ्लेवर, अजकल यूज़ कर पे, मेरे को अगले फ्लेवर भी मैं ऑर्डर किए पे ने, तो इन्हों के प्रोटीन लाइक ऑर्डर करने का एक एक कारण है भी इंडिया के ना वैसे फेक सप्लीमेंट्स बड़े ज्यादा होंगे, तो जी माई प्रोटीन है यूके बेस्ड प्रोटीन एक कंपनी है, तो जोड़ा इन्हों का सारा प्रोडक्ट बनता वा यूके बनता वा, तो सीधा अपने इंडिया के डिलीवर हों, कोई मिडल मैन कोई मिडल मैन नहीं है, तो हेरा फेरी होने के बहुत घट चांसिस ने, बाकी जो तुम पता है भी कहते हैं सियाने गल् सच्चिया खाधिया खुराक काम आनी है, आप अज तक थोड़ा जि लाइक पूरा प्रोटीन स्कूप नहीं लवेंगे, पाना या प्रोटीन स्कूप पाया वा मैं, बनाना भी किन्ना का पाया जी तुसी, बनाना भी अद्धा ही पाया, मैं कहा यार इन्ना ज्यादा की करना आप इन्ना कोई हैवी कुछ भी अज वर्कआउट नहीं किया है, तो मैं इन्ना की पाया, बाकी जी हैल्थ इज वैल्थ, जो अपने को हैल्थ हैगी आप अपनी जिंदगी दे विच अगे कुछ भी कर सकते कोई भी काम कर सकते, सो इनवैसट इन यूर हैल्थ वैल्थ विल फॉलो, तो ही जिम्मे हम छाना रहना तो मैं वैजीटेरियन डाइट फॉलो करता, वह कितना ना कि मैंने लगता भी प्रोटीन की कमी रह जाती है, तो मैं वो घाट अपनी माई प्रोटीन वाले प्रोटीन पूरी करता वा, तो इंडिया की वैबसाइट के उत्ते इन्होंने होर भी नवे फ्लेवर लॉन्च किए हैं जिमें मैंगो लस्सी मसाला चाय, तो इस तो पहले भी इन्होंने बड़े घैंट घैंट फ्लेवर पे ने, मैंगो फ्लेवर कुल्फी फ्लेवर ठंडाई फ्लेवर, इस तो अलावा होर भी बड़िया घैंट घैंट चीज़ें ने, जिमें मैं आ प्रोटीन कुकी खाना हूँ, मैंने चॉकलेट चिप वाले ज़्यादा पसंद ने, जिन्होंने ज़्यादा पीनट बटर या पाया मैं वो वाले ने स्वादियों, तो उसके बिना वीगन बार लोग, सो ये जी अज की वीडियो के गल नोट करने वाली है, माई प्रोटीन लैके आ रहा वा दिवाली सेल अज मतलब 28 तरीक न 2 PM टू 8 PM के माई प्रोटीन इंडिया की वैबसाइट के उत्तों कुछ भी ऑर्डर करेंगे हो कूपन कोड यूज करो मनिंदर तो मिलेगा 31% ऑफ, तो आप हूँ करते हैं प्रोटीन शेक इंजॉय कि जी बहुत स्वाद होना ना पीनो ता मैं प्रोटीन फिर बाला नहीं ना पीनो पी लो बड़ा पी लो आला फ्लेवर मैं हाईली रेकमेंड करता मैंने बड़ा बढ़िया लगे मैंने भी बहुत स्वाद लगा चॉकलेट ब्राउनी ते आपा प्रोटीन शेक पी के चलते हैं जी हुण बाहर घूमन फिर निशान कहती रहती है बाहर जाना सो आप थोड़ा जो होर तैयार होके चल मैं तो नहीं कहा है जी तुम आप जाना चाहते सी मैं तो जमे नहीं जाना चाहता आप घरे बह सकते हूँ ਅਸੀਂ ਬਾਹਰ ਘੁੰਮਣ ਆਏ ਹੋਏ ਸੀਗੇ ਪਰ ਇਹਨਾਂ ਨੂੰ ਚਨਕੂਜ਼ੀ ਪਤਾ ਨਹੀਂ ਕਿਹੜਾ ਇਹਨਾਂ ਨੂੰ ਪਤਾ ਨਹੀਂ ਕਿਹਨੇ ਦੱਸਤਾ ਵੀ ਆਪਣੇ 500,000 ਸਬਸਕ੍ਰਾਈਬਰਸ ਹੋ ਗਏ ਤਾਂ ਪਤਾ ਜ਼ਰੂਰ ਸੈਲੀਬ੍ਰੇਸ਼ਨ ਕਰੀ ਜਾਂਦੇ ਆ ਸਪੰਜਬੌਬ ਬੰਨੇ ਹੋਏ ਨੇ ਆਹ ਦੇਖੋ ਹੱਥ ਨਾਲ ਇਹਨਾਂ ਨੇ ਮਨਾ ਕਰ ਦੇਣਾ ਤੈਨੂੰ
मतलब खासियत मेन ये जो पतंग ने कनेडा वाले बस ए फड़ के खड़ जाओ अपने आप ही उड़ दिया इंडिया वांगू तुड़के मार के नहीं उड़ाने पैंदे। तो जी ठंड बाली आ हथ कंब रहे ने शरण ने तो अंदर बह गए आप थोड़ा जा होर पतंगा का लुत्फ लैने अबा उड़ाई जाता। एंड दे डू दिस काइट फेस्टिवल देयर इन ऑन द हर्ट लेक साइड राइट। ओह या दीस आर बिग काइट्स। व्हिच वन इज योर्स? दीस आर शो काइट। नो व्हिच वन इज योर्स? ऑल द काइट्स? ऑल ऑफ देम फ्लाइंग। ऑल ऑफ द काइट्स नाइस मैन। ਬਾਈ ਨਾਲ ਗੱਲ ਕੀਤੀ ਮੈਂ ਕਿਹਾ ਤਾਰ ਦੇ ਕਿਵੇਂ ਹੋ ਜਿਵੇਂ ਖਿੱਚਣੇ ਕਾਫੀ ਭਾਰੇ ਨੇ ਤੁਸੀਂ ਦੇਖ ਰਹੇ ਹੋ ਜਿਵੇਂ ਉੱਥੇ ਟੈਡੀ ਬੇਅਰ ਜਾਂ ਵੀ ਇਹਨੇ ਲਮਕਾਇਆ ਹੋਇਆ ਅਲੀ ਐਕਸਪ੍ਰੈਸ ਤੋਂ ਮੰਗਾਏ ਸੀਗੇ ਸਾਰੇ ਕਹਿੰਦੇ ਤਾਰ ਨੂੰ ਬਸ ਇਹਨੂੰ ਕਹਿੰਦਾ ਐਂ ਥੱਲੇ ਥੱਲੇ ਅਸੀਂ ਕਰਦੇ ਜਾਣਾ ਵਾ ਅਤੇ ਫਿਰ ਐਂ ਕਰਦੇ ਕਰਦੇ ਉੱਥੇ ਤੱਕ ਪਹੁੰਚ ਜਾਣਾ ਕਿਉਂਕਿ ਖਿੱਚਣੇ ਬਹੁਤ ਔਖੇ ਨੇ ਕਿਉਂਕਿ ਤੁਸੀਂ ਦੇਖ ਸਕਦੇ ਹੋ ਆਲਮੋਸਟ ਦਰਖਤ ਨੂੰ ਖਿੱਚ ਪਾਈ ਪਈ ਹੈ ਇਹਨਾਂ ਨੇ ਆਹ ਆਪਣੇ ਵਾਲੇ ਦੇਖ ਲਓ ਵੈਸੇ ਹੁਣ ਸਾਰਾ ਦਿਨ ਕਰੀ ਜਾਣਗੇ ਵੀ ਸਾਨੂੰ ਬਾਹਰ ਲੈ ਕੇ ਜਾਓ ਹੁਣ ਜਦੋਂ ਬਾਹਰ ਲੈ ਕੇ ਜਾਈਦਾ ਹੈ ठंड वाली सी जी फिर मिले दे बच्चे टेनिस खेलते फोटो खिंचाई लग्या थैंक यू सो मच वाहेगुरु होर बंदा जरा कैमरे में आ नहीं रहा है सिर्फ तुम हासा सुनूंगा हस के दिखाई हो ठंड वाली है मैं तो मुंह इतना सुन्न हो गया मैं तो पता नहीं चल रहा की बोला दिमाग भी सुन्न करता उन्हें चलो दिमाग दा तो डिज्नीलैंड वर्गा घर ਆਪਾਂ ਚੱਲੇ ਚੰਗੂ ਸੀ ਪਾਰਕ ਮੈਂ ਤਾਂ ਆਪ ਨੀ ਪਤਾ ਮੈਂ ਇਹਨੂੰ ਸਹੀ ਕਹਿਣੀ ਆ ਚੰਗੂ ਆਪਾਂ ਚੱਲੇ ਚੰਗੂ ਸੀ ਪਾਰਕ ਆਪਾਂ ਚੱਲੇ ਬ੍ਰਹਮਪੁਰੀ ਆਪਾਂ ਚੱਲੇ ਚੰਗੂ ਸੀ ਪਾਰਕ ਤੋਂ ਸੋਹਣਾ ਲੱਗਦਾ ਤਾਂ ਕਰੋ ਜੀ ਪੂਰੀ ਬਾਤ ਮੇਰਾ ਧਿਆਨ ਪਾਰਕ 'ਚ ਸੀਗਾ ਲਓ ਤੁਹਾਨੂੰ ਕੈਨੇਡਾ ਦਾ ਸਭ ਤੋਂ ਲੇਜ਼ੀ ਵਰਕਰ ਦਿਖਾਉਂਦੇ ਆਹ ਬੰਦਾ ਮੈਨੂੰ ਕਿੰਨੇ ਮਹੀਨੇ ਹੋ ਗਏ ਤੋਂ ਆਹ ਪੇਂਟ ਹੀ ਨਹੀਂ ਹੋਇਆ ਇੰਨੀ ਕੀ ਕਹਿੰਦੀ ਇਹਨੇ ਪੇਂਟ ਕਰਕੇ ਰੱਖੀ ਹੋਈ ਆ ਮੈਂ ਲੱਗਦਾ ਇਹ ਅਸਲੀ ਅੱਖਾਂ ਬਾਰੀਆਂ ਘੰਟ ਲੱਗਦੀਆਂ ਤੁਹਾਡੀਆਂ ਥੈਂਕ ਯੂ ਮਾਲ ਦੇ ਵਿੱਚ ਅੰਦਰ ਡਾਈਨ ਇਨ ਕਰਨਗੇ ਇਹ ਯਾਦ ਨਹੀਂ ਰਿਹਾ ਵੀ ਅੰਦਰ ਦਾ ਖਾਣਾ ਪੀਣਾ ਬੰਦ ਕੀਤਾ ਹੋਇਆ ਵਾ ਆਹ ਬਚ ਗਈ ਤਾਂ ਕੱਛੂ ਕੌਮੇ ਬਚਾਉਣ ਵਾਸਤੇ ਸਟਰੋਅ ਐਵੇਂ ਦੀ ਕਰਤੀ ਪਤਾ ਉਹਨੂੰ ਪਹਿਲਾਂ ਪਲਾਸਟਿਕ ਦੀ ਹੁੰਦੀ ਸੀਗੀ ਇਹ ਫਿਰ ਪਲਾਸਟਿਕ ਦੀਆਂ ਕਈ ਲੋਕ ਐਵੇਂ ਸਮੁੰਦਰ 'ਚ ਸਿੱਟ ਦਿੰਦੇ ਆ ਗੱਡੀ ਜਾ ਕੇ ਦਾਰਾ ਖਾਣ ਲੱਗੇ ਇੱਕ ਸਾਡੇ ਨਾਲ ਮਿਸਿਸ ਇੰਡੀਆ ਵਾ ਉਹ ਦੀਦੀ ਨਹੀਂ ਹੈਗੀ ਕਿਸੇ ਨੇ ਤੂੰ ਮੇਰੀ ਮਿਸ ਇੰਡੀਆ ਠੰਡਾ ਹੋ ਗਿਆ ਚੂਰਾ ਕਿਲੇ ਗਿਨਦੀਆ ਜਾਣਾ ਸੁਣਿਆ ਤੁਸੀਂ ਬਾਹਲੇ ਦਿਨਾਂ ਬਾਅਦ ਮੈਂ ਟਿਊਨਾ ਖਾ ਰਿਹਾ ਅੱਗੇ ਮੈਂ ਸਮੀਰ ਨਾਲ ਟਿਊਨਾ ਸਭ ਖਾਂਦਾ ਹੁੰਦਾ ਸੀਗਾ ਕਿਉਂਕਿ ਸਮੀਰ ਮੁਸਲਮਾਨ ਹੈ ਇਸ ਕਰਕੇ ਸਿਰਫ ਅਸੀਂ ਟਿਊਨਾ ਹੀ ਖਾਂਦੇ ਹੁੰਦੇ ਸੀਗੇ ਮੈਂ ਵੀ ਇਕੱਲਾ ਵੈਜੀ ਸਭ ਖਾਂਦਾ ਬਾਹਲਾ ਠੰਡਾ ਹੋ ਗਿਆ ਇੰਨੀ ਕੁ ਰਾਤ ਹੀ ਹੈ ਨਾ ਠੰਡ ਦੇਖੋ ਜੀ ਕਿੰਨੀ ਆ ਕਿੰਨੀ ਆ ਬਾਹਲੀ ਜਾਂਦੇ ਸਭ ਮੈਂ ਮੈਨੂੰ ਬਾਕੀ ਫੂਡ 'ਚ ਇਹਨਾਂ ਤੋਂ ਤਾਂ ਵਧੀਆ ਲੱਗਦੇ ਕਿਉਂਕਿ ਤੁਸੀਂ ਸਾਰਾ ਕੁਛ ਆਪਣਾ ਪਵਾ ਸਕਦੇ ਹੋ ਅਤੇ ਪੂਰਾ ਹੈਲਦੀ ਬਣਵਾ ਸਕਦੇ ਹੋ ਪ੍ਰੋਟੀਨ ਵੀ ਮਿਲ ਜਾਂਦਾ ਵਾ ਤੁਹਾਨੂੰ ਵੈਜੀਟੇਬਲਸ ਵੀ ਜਿੰਨੀਆਂ ਮਰਜ਼ੀ ਪਵਾ ਦੱਬ ਕੇ ਹੈ ਨਾ ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਇੰਨੇ ਪੈਸੇ ਖਾਤੇ ਚਾਰਜ ਕਰਦੇ ਆ ਸਾਰੇ ਪੈਸੇ ਤਾਂ ਮੀਟ ਦੇ ਹੁੰਦੇ ਆ ਉਹ ਤੁਸੀਂ ਖਾਂਦੇ ਨਹੀਂ ਹੈਗੇ ਸਬਜ਼ੀਆਂ ਤਾਂ ਹੀ ਹੁੰਦੀਆਂ ਨੇ ਇਹ ਚੱਲੇ ਜੀ ਅੰਦਰ ਬ੍ਰਹਮਲੀ ਸਿਟੀ ਸੈਂਟਰ ਘੁੰਮਣ ਅਤੇ ਮੈਂ ਚੱਲਦਾ ਭੂਆ ਜੀ ਕੋਲੇ ਆਹ ਡਰਿੰਕ ਬਚਿਆ ਪਿਆ ਤਿੰਨ ਜਾਣੇ ਸੀਗੇ ਪਰ ਤਾਂ ਵੀ ਕਿਸੇ ਨੇ ਪੀਤਾ ਨਹੀਂ ਹੈਗਾ ਕਿਉਂਕਿ ਸ਼ੂਗਰ ਵਾਲੀ ਹੁੰਦੀ ਆ ਬਸ ਉਹ ਕੇਰਾ ਮੂੰਹ 'ਚ ਘੁਮਾ ਜੇ ਲਿਆ ਕੁਰਲੀ ਜੀ ਕਰ ਲਈ ਵੀ ਟੇਸਟ ਵੀ ਬਣਿਆ ਰਹੇ ਅਤੇ ਸ਼ੂਗਰ ਵੀ ਵਾਲੀ ਨਾ ਖਾਈਏ ਅੱਜ ਸੀਗਾ ਜੀ ਦੁਸ਼ਹਿਰਾ ਅਤੇ ਤੂੰ ਕੁਛ ਕਹਿ ਲੱਗਾ ਜੀ ਅਤੇ ਦੁਸ਼ਹਿਰੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਇਹ ਬੁਰਾਈ ਉੱਤੇ ਅੱਛਾਈ ਦੀ ਜਿੱਤ ਹੁੰਦੀ ਆ ਅਸੀਂ ਤੇਰੇ ਅੰਕ ਕਦੋਂ ਲੱਗ ਗਿਆ ਪੰਜਾਬੀ ਇੰਗਲਿਸ਼ ਪੰਜਾਬੀ ਆਲਵੇਜ਼ ਪੰਜਾਬੀ ਪੰਜਾਬੀ 6 ਮਹੀਨੇ ਪਹਿਲਾਂ
ਕਿੰਨੀ ਔਖੀ ਬੋਲੀ ਯਾਰ ਕਿੰਨਾ ਨੰਬਰ 0.5 ਮੇਰਾ ਚੈਨਲ ਦੀਆਂ ਵੀਡੀਓਜ਼ ਬਾਲੀਆਂ ਦੇਖਣ ਲੱਗ ਗਏ ਸੀ ਉਹਦੇ ਕਰਕੇ ਲੱਗ ਗਏ ਕਿਉਂਕਿ ਆਪਣੇ ਚੈਨਲ ਦੀਆਂ ਵੀਡੀਓਜ਼ ਹੁੰਦੀਆਂ ਇੰਨੀਆਂ ਵਧੀਆ ਨੇ ਤੇ ਵਧੀਆ ਸੀ ਵੀਡੀਓ ਹੁੰਦੀਆਂ ਸੋ ਥੈਂਕ ਯੂ ਥੈਂਕ ਯੂ ਸੋ ਮੱਚ ਫਾਰ ਸਬਸਕ੍ਰਾਈਬਿੰਗ ਮਾਈ ਚੈਨਲ ਯਾਰ 500,000 ਸਬਸਕ੍ਰਾਈਬਰਸ ਮੈਂ ਕਦੇ ਨਹੀਂ ਸੋਚਿਆ ਸੀਗਾ ਬਹੁਤ ਡਿਫਰੈਂਟ ਡਿਫਰੈਂਟ ਤਰੀਕੇ ਦੀਆਂ ਵੀਡੀਓਜ਼ ਬਣਾਈਆਂ ਤੇ ਤੁਹਾਨੂੰ ਸਾਰੀਆਂ ਵੀਡੀਓਜ਼ ਪਸੰਦ ਆਈਆਂ ਸੋ ਥੈਂਕ ਯੂ ਸੋ ਮੱਚ ਦਿਲੋਂ ਯਾਰ ਤੇ ਜੇ ਤੁਸੀਂ ਹਜੇ ਵੀ ਗਿਵਅਵੇ ਦੇ ਵਿੱਚ ਪਾਰਟੀਸਪੇਟ ਨਹੀਂ ਕੀਤਾ ਹੈਗਾ ਇਹਦਾ ਮਤਲਬ ਤੁਹਾਨੂੰ ਆਈਫੋਨ ਤੁਸੀਂ ਵਾਲੇ ਅਮੀਰ ਹੋ ਪਰ ਜੇ ਤੁਸੀਂ ਆਈਫੋਨ ਜਿੱਤ ਵੀ ਸਕਦਾ ਕੋਈ ਵੀ ਜਿੱਤ ਸਕਦਾ ਆਈਫੋਨ ਬਾਲ ਐਵੇਂ ਤੂੰ ਪਾਰਟੀਸਪੇਟ ਕੀਤਾ ਮੈਂ ਤਾਂ ਆਪ ਐਂਟਰ ਕੀਤਾ ਸੋ ਐਵੀ ਨੇ ਵੀ ਪਾਰਟੀਸਪੇਟ ਕੀਤਾ ਬਸ ਉਹਦੇ ਵਿੱਚ ਰੈਂਡਮ ਹੈ ਮੈਨੂੰ ਕਈਆਂ ਦੇ ਮੈਂ ਜਿੱਤ ਗਿਆ ਲੋਕਾਂ ਨੇ ਕਿਹਾ ਸੋ ਗਲੀਮ ਜਿਹੜੀ ਵੈਬਸਾਈਟ ਉਹਦੇ ਵਿੱਚ ਰੈਂਡਮ ਐਂਟਰੀ ਲਾਈਕ ਉਹਨੇ ਰੈਂਡਮਲੀ 3 ਵਿਨਰਸ ਪਿੱਕ ਕਰਨੇ ਆ ਮੈਨੂੰ ਵੀ ਨਹੀਂ ਪਤਾ ਹੈਗਾ ਉਹ ਲਾਈਕ 7 ਮਤਲਬ 3 ਪ੍ਰਾਈਜ਼ਸ ਪਿੱਕ ਕਰਨੇ ਆ ਰੈਂਡਮਲੀ ਕਿਤੋਂ ਵੀ ਹੋ ਸਕਦੇ ਆ ਜਿਵੇਂ ਮੈਂ ਵੀ ਹੋ ਸਕਦਾ ਤਾਂ ਇਹਦੇ ਵਿੱਚ ਆਏ ਉਹਨੇ ਵੀ ਕੋਈ ਵੀ ਹੋ ਸਕਦਾ ਦੁਨੀਆਂ 'ਚ ਕਿਸੇ ਵੀ ਕੰਟਰੀ ਦੇ ਵਿੱਚ ਹੋ ਸਕਦਾ ਉਹਦੇ ਉੱਤੇ ਆਪਣਾ ਕੋਈ ਕੰਟਰੋਲ ਨਹੀਂ ਆਏਗਾ ਸੋ ਗਿਵਅਵੇ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਤੁਸੀਂ ਪਾਰਟੀਸਪੇਟ ਕਰੋ PS4 ਜਿੱਤ ਸਕਦੇ ਹੋ 500 ਦੇ ਕੈਸ਼ ਪ੍ਰਾਈਜ਼ਸ ਤੇ ਆਈਫੋਨ 12 ਇਹ ਵੀ ਤੂੰ ਕਿਹੜਾ ਆਈਫੋਨ ਲੈਣਾ ਆਈਫੋਨ 12 ਪ੍ਰੋ ਮੈਕਸ ਪ੍ਰੋ ਮੈਕਸ ਅਜਾ ਨਹੀਂ ਹੈਗਾ ਪਰ ਵੇਟ ਕਰਦੇ ਆ ਬੜਾ ਮਹਿੰਗਾ ਹੋਣਾ 2000 ਦਾ 2000 ਦਾ ਕੁਛ ਨਹੀਂ ਹੈਗਾ ਯਾਰ ਤੇਰੇ ਵਾਸਤੇ $2000 ਕੁਛ ਨਹੀਂ ਹੈਗਾ ਜਾਂ ਤੇਰਾ ਭਾਈ ਗਿਵਅਵੇ ਕਰ ਸਕਦਾ ਆਈਫੋਨ 12 ਯਾਰ ਸ਼ਰਨ ਉਹਨਾਂ ਨੂੰ ਮੈਂ ਛੱਡ ਕੇ ਬ੍ਰੈਮਲੀ ਦੇ ਵਿੱਚ ਉਹਨਾਂ ਦਾ ਮੈਨੂੰ ਫੋਨ ਆਈ ਜਾਂਦਾ ਕਹਿੰਦੇ ਸਾਨੂੰ ਪਿਕ ਕਰ ਲਾ ਮੈਂ ਕਿਹਾ ਵੀ ਹੁਣ ਘੁੰਮੋ ਯਾਰ 30 ਦਿਨ ਲੱਗ ਜਾਣਗੇ ਬਾਹਰ ਜਾ ਕੇ ਆਉਣਾ ਜਦੋਂ ਬਾਹਰ ਲੈ ਕੇ ਗਿਆ ਕਹਿੰਦੇ ਠੰਡ ਵਾਲੀ ਆ ਮੈਂ ਚੱਲ ਬ੍ਰੈਮਲੀ ਚੱਲੋ ਹੁਣ ਬ੍ਰੈਮਲੀ 'ਚ ਅੱਧਾ ਘੰਟੇ ਨਹੀਂ ਕਹਿੰਦੇ ਤਾਂ ਖੜੀਆਂ ਥੱਕ ਗਈਆਂ ਮੈਂ ਵੀ ਹੁਣ ਘੁੰਮੋ ਯਾਰ ਵੀ ਘੁੰਮਣਾ ਸੌਖਾ ਨਹੀਂ ਹੈਗਾ ਸੋ ਅੱਜ ਆਪਾਂ ਉਹਨੇ ਥੋੜ੍ਹਾ ਜਿਹਾ ਵਰਕਆਊਟ ਵੀ ਕਰਨਾ ਅਤੇ ਜਿਹੜਾ ਆਹ ਵਾਲਾ ਸਾਈਕਲ ਆ ਆਪਾਂ ਇਹ ਚੱਕ ਕੇ ਉੱਪਰ ਲੈ ਕੇ ਜਾਣਾ ਪੂਰਾ ਸਮਾਨ ਆ ਜੀ ਟ੍ਰੈਡਮਿਲ ਵੀ ਆ ਲੂਸੀ ਟ੍ਰੈਡਮਿਲ ਤੇ ਆ ਇੱਧਰ ਆ ਸਾਈਕਲ ਜੀ ਆ ਵਾ ਤੇ ਆ ਡੰਬਲ ਲੂਸੀ ਤੈ ਵੀ ਜਿੰਮ ਲਾਉਣੀ ਆ ਓਏ ਹੁਣ ਉਰੀ ਥੋੜਾ ਜਿਹਾ ਅਸੀਂ ਵਰਕਆਊਟ ਵੀ ਕਰ ਲੈਂਦੇ ਹਾਂ ਡੰਬਲ ਡੁੰਬਲ ਥੱਲੇ ਲਿਆਂਦੇ ਚੱਕ ਕੇ ਅੱਜ ਕੀ ਵਰਕਆਊਟ ਕਰੀਏ ਵੀ ਬਾਈਸੈਪਸ ਟ੍ਰਾਈਸੈਪਸ ਇਹੋ ਜਿਹਾ ਕੁਛ ਕਰ ਲੈਂਦੇ ਹਾਂ ਬਸ ਆਰਮ ਡੇਜ਼ ਐਵਰੀ ਡੇ ਆ ਕਹਿ ਕੇ ਦਿਖਾ ਆਰਮ ਡੇਜ਼ ਐਵਰੀ ਡੇ ਇਨ ਪੰਜਾਬੀ ਯਾ ਟਾਈਮ ਸਟਾਰਟਸ ਨਾਓ ਕੀ ਦਵਾਰ ਕੇ ਆਰਮ ਡੇਜ਼ ਐਵਰੀ ਡੇ ਪੰਜਾਬੀ ਜੀ ਕਹਿ ਕੇ ਦਿਖਾ ਜੀ ਪੰਜਾਬੀ ਬੜੇ ਵੀ ਬਾਹ ਹਰੇਕ ਦਿਨ ਬਾਹ ਦਾ ਦੇ ਸਾਊਂਡ ਵੀਰਡ ਅੱਜ ਫਿਰ ਥੋੜੀ ਜੀ ਕਾਰਡੀਓ ਵੀ ਹੋ ਜਵੇ ਲੁੱਕ ਐਟ ਦਿਸ ਫੇਸ ਖਬੀਬ ਨਰਮਗਮੇਡੋਵ ਖਬੀਬ ਨਰਮਗਮੇਡੋਵ ਦ ਗੋਟ ਕਿੰਨਾ ਤਕੜਾ ਨਾ ਵੀ ਉਹ ਯਾ ਅੱਜ ਕਹਿੰਦਾ ਉਹਦੇ ਵਾਂਗੂ ਬਣਨਾ ਵਾ ਹੀ ਇਜ਼ ਟੂ ਗੁੱਡ ਸੋ ਜਿਹਨਾਂ ਨੂੰ ਖਬੀਬ ਯਾ ਕੀ ਕਹਿੰਦਾ ਉਹਨਾਂ ਦਾ ਹਬੀਬ ਉਹਦਾ ਨਾਮ ਸਪੈਲਿੰਗ ਕੇ ਤੋਂ ਸ਼ੁਰੂ ਹੁੰਦੇ ਆ ਇਹ ਬਸ ਗੋਰੇ ਇਹਨਾਂ ਦਾ ਆਪਦਾ ਹੀ ਹਿਸਾਬ ਆ ਸੋ ਜਿਹਨਾਂ ਨੂੰ ਉਹਦੇ ਬਾਰੇ ਨਹੀਂ ਪਤਾ ਹੈਗਾ ਯੂ ਐਫ ਸੀ ਦਾ ਫਾਈਟਰ ਆ ਉਹਨੇ ਇੱਕ ਫਾਈਟ ਲੜੀ ਉਹਦੀ ਲਾਸਟ ਫਾਈਟ ਸੀਗੀ ਉਹਨੇ ਉਦੋਂ ਬਾਅਦ ਰਿਟਾਇਰਮੈਂਟ ਲੈ ਲਈ ਬੰਦੇ ਨੇ 29 ਫਾਈਟਾਂ ਲੜੀਆਂ ਨੇ ਕਿਤੇ 29 ਫਾਈਟਾਂ ਲੜੀਆਂ ਨੇ ਅੱਜ ਤੱਕ ਹਾਰੇ ਨਹੀਂ ਹੈਗਾ ਉਹਨੇ ਜਿਹੜਾ ਕਾਰਨਰ ਮੈਗਰੈਗਰ ਸੀਗਾ ਉਹਨੂੰ ਵੀ ਹਰਾਇਆ ਸੀ ਪਿਛਲੇ ਸਾਲ ਪਿਛਲੇ ਤੋਂ ਪਿਛਲੇ ਸਾਲ ਤੇ ਹੁਣ ਉਹਨੇ ਜੈਕਟੀ ਜਸਟਿਨ ਨੂੰ ਹਰਾਇਆ ਵਾ ਤੇ ਅੱਜ ਤੱਕ ਉਹ ਬੰਦਾ ਸਿਰਫ 1 ਰਾਊਂਡ ਹਾਰਿਆ ਸੀਗਾ ਉਹ ਵੀ ਲਾਈਕ ਫੁੱਲ ਮੈਚ ਨਹੀਂ ਸਿਰਫ 1 ਰਾਊਂਡ ਹਾਰਿਆ ਸੀਗਾ ਤੇ ਬੰਦੇ ਤੋਂ ਬਾਕੀ ਗੱਲਾਂ ਇੰਨੀਆਂ ਸਿੱਖਣ ਵਾਲੇ ਆਪਣੇ ਪੇਰੈਂਟਸ ਦੀ ਬਹੁਤ ਰਿਸਪੈਕਟ ਕਰਦਾ ਵਾ ਦਾਰੂ ਨਹੀਂ ਪੀਂਦਾ ਹੈਗਾ ਪੱਕਾ ਮੁਸਲਮਾਨਾਂ ਚੋਂ ਗੋਰੀਆਂ ਨੂੰ ਹੱਥ ਮਿਲਾਉਣ ਲੱਗਦੀਆਂ ਨੇ ਦੂਰੋਂ ਹੀ ਕਹਿ ਜਾਂਦਾ ਕਹਿੰਦਾ ਨਹੀਂ ਸਤਿ ਸ੍ਰੀ ਅਕਾਲ ਮਤਲਬ ਆਈ ਕਹਿੰਦਾ ਵੀ ਹੱਥ ਨਹੀਂ ਮਿਲਾ ਸਕਦੇ ਅਸੀਂ ਲੇਡੀਜ਼ ਨਾਲ ਮਤਲਬ ਅੱਜ ਦੇ ਟਾਈਮ ਦੇ ਵਿੱਚ ਇਹੋ ਜਿਹੇ ਐਥਲੀਟ ਇਹੋ ਜਿਹੇ ਕਹਿ ਲਓ ਵੀ ਤੁਸੀਂ ਸਪੋਰਟਸ ਪਰਸਨ ਲੱਭਣੇ ਬਹੁਤ ਔਖੇ ਨੇ ਕਿਉਂਕਿ ਇੰਨਾ ਫੇਮ ਆ ਉਹਨਾਂ ਕੋਲੇ ਸਾਰਾ ਕੁਝ ਆ ਹਨਾ ਪੈਸਾ ਖੁੱਲਾ ਵਾ ਪੂਰੀ ਐਸ਼ ਕਰਦੇ ਆਪਾਂ ਯਾਰ ਇਹ ਬੰਦਾ ਹੀਰਾ ਯਾਰ ਹੀਰਾ ਵਟ ਡਸ ਹੀ ਡੂ ਭਾਲੂ ਨਾਲ ਲੜਦਾ ਜੀ ਮੈਂ ਕਹਿੰਦਾ ਹੁੰਦਾ ਵੀ ਮੈਂ ਕੁਛ ਨਹੀਂ ਹੈਗਾ ਉਹਦੀ ਆ ਮੂਵ ਆ ਮੂਵ ਨਹੀਂ ਮਤਲਬ ਉਹਦਾ ਇੱਕ ਆ ਸਾਈਨ ਆ ਮਤਲਬ ਜਿਵੇਂ ਜੌਨ ਸੀਨਾ ਐ ਕਰਦਾ ਹੁੰਦਾ ਵੀ ਯੂ ਕੈਨ ਸੀ ਮੀ ਐ ਕਰਦਾ ਵੀ ਮੈਂ ਕੁਛ ਨਹੀਂ ਹੈਗਾ ਕਹਿੰਦਾ ਅੱਲਾ ਗੋਡ ਆ ਕਹਿੰਦਾ ਸਾਰਾ ਕੁਛ ਬਾਕੀ ਉਹ ਛੋਟਾ ਹੁੰਦਾ ਭਾਲੂ ਨਾਲ ਵੀ ਲੜਦਾ ਰਿਹਾ ਵਾ ਸੋ ਇੱਧਰੋਂ ਲਾਈਕ ਪੂਰੀ ਧਾਰ ਨਾਲ ਜਿਵੇਂ ਪਾਣੀ ਆਉਂਦਾ ਹੋਊਗਾ ਨਦੀ ਚੱਲਦੀ ਉਹਦੇ ਵਿੱਚ ਐਂ ਤੈਰਦਾ ਹੁੰਦਾ ਜਮਾਂ ਠੰਡੀ ਦੇ ਵਿੱਚ ਉਹਦੇ ਲਾਈਕ ਪੁੱਠਾ ਪਾਣੀ ਇੱਧਰ ਨੂੰ ਆ ਰਿਹਾ ਮਤਲਬ ਬਾਹਲਾ ਤਕੜਾ ਬੰਦਾ ਯਾਰ ਬੇਸਿਕਲੀ ਹਮੇਸ਼ਾ ਜਦੋਂ ਵਰਕਆਊਟ ਕਰਨ ਲੱਗਦਾ ਫਿਰ ਮੈਂ ਇਹ ਸੋਚਦਾ ਹੁੰਦਾ ਵੀ ਹੁਣ ਤੋਂ ਬਾਅਦ ਡੇਲੀ ਵਰਕਆਊਟ ਹੀ ਕਰਿਆ ਕਰ ਡੇਲੀ ਡੇਲੀ
ਫਿਰ ਅਸੀਂ ਮੇਰੇ ਤੋਂ ਜਾਂਦਾ ਸਪੈਸ਼ਲੀ ਜੇ ਉੱਦਾਂ ਕਰੋਨਾ ਚੱਲਿਆ ਜਿੰਮਾਂ ਬੰਦ ਨੇ ਘਰੇ ਹੁੰਦਾ ਨਹੀਂ ਹੈਗਾ ਚੱਜ ਨਾਲ ਜਦੋਂ ਵੀ ਮੈਂ ਵੀ ਉਹਨਾਂ ਕਿਉਂ ਨਾ ਹੁੰਦਾ ਫਿਰ ਮੈਨੂੰ ਐਂ ਹੁੰਦਾ ਵੀ ਘੱਟੋ ਘੱਟ 20-30 ਮਿੰਟ ਦਾ ਵਰਕਆਊਟ ਕੋਈ ਤਾਂ ਲਾ ਹੀ ਲਈਏ ਅਤੇ ਹੁਣ ਆਪਾਂ ਪੂਰਿਆਂ ਨੂੰ ਜ਼ੋਰਾਂ ਸ਼ੋਰਾਂ ਨਾਲ ਵਰਕਆਊਟ ਕਰ ਰਹੇ ਹਾਂ ਸੋਹੀ ਸ਼ਰਨ ਉਹਨਾਂ ਦਾ ਵਾਰ ਵਾਰ ਫੋਨ ਆਈ ਜਾ ਰਿਹਾ ਵੀ ਪਿੱਕ ਕਰ ਲਓ ਸੋ ਆਪਾਂ ਉਹਨਾਂ ਨੂੰ ਪਿੱਕ ਕਰ ਲੈਂਦੇ ਹਾਂ ਦੋ ਘਰੇ ਚੱਲਦੇ ਹਾਂ ਮੈਂ ਵਰਕਆਊਟ ਅੱਧ ਛੱਡ ਰਿਹਾ ਐਵੀ ਨੇ ਡੋਲੇ ਬਣਾ ਲੈਣੇ ਵੱਡੇ ਐਵੀ ਜਿੱਦਾਂ ਮਰਜ਼ੀ ਜ਼ੋਰ ਲਾਉਣਾ ਯਾਰ ਖਬੀਬ ਖਬੀਬ ਹੀ ਆ